स्वागत है किसान वीरों तुहाडा यूट्यूब चैनल सिदक डेयरी फार्मिंग दे विच। किसान वीरों अज फिर एक वीडियो अपलोड करन लगे हैं चैंपियन मुरा नसल दे विच जिहड़ा फार्म है लक्ष्मी डेयरी फार्म दी। तो इस चैंपियन फार्म का दोस्तों एक चैंपियन झोटा थोनू दिखाउणा है। मेरे ख्याल च जिहड़ा पशु पालन नाल कोई प्रेम रखण वाला वीर है वह अजिहा एक भी नहीं होना जिहड़ा इहनू ना जाणदा होवे, क्योंकि दोस्तों यह आल इंडिया चैंपियन है। जिथे भी यह मेलों के गया जिहड़े भी रंग च खड़िया दोस्तों उत्थों चैंपियन बन के आया। इहदा नाम दोस्तों मोदी रख्या होया बाई होरां ने। डिटेल च इहदे बारे गलबात करांगे, टोटल दोस्तों जानकारी कोशिश करांगे इहदे बारे लैके तुहानूं दस्सण दी। ते दोस्तों यह फार्म जिहड़ा चैंपियन इस करके ही बनता क्योंकि इहदे च जिहड़े पशु आ चैंपियन आउंदे आ इन्हां पशुआं करके, क्योंकि यह मुरा नसल का फार्म है। तो मुरा नसल के जिने भी झोटे इन्हां कोल आए वो चैंपियन बने, तो चैंपियन झोटियां करके दोस्तों फार्म का नाम जिहड़ा वो एक चैंपियन डेयरी फार्म बनया लक्ष्मी डेयरी फार्म। दोस्तों एक होर खास गल जिहड़ी मोदी बारे आपां कर सकते हैं, बेशक दोस्तों जिहड़ी हरियाणा जिहड़ा वो मुरा दी खान आ इहदे च कोई शक नहीं, उत्थों दीआं बहुत सारीआं मझां जां झोटे चैंपियन निकले आ। पंजाब जिहड़ा दोस्तों अपने दिमाग दे विच कई वार इदां वसदा वी शायद पंजाब जिहड़ा मुरा नसल दे विच थोड़ा बहुत पिछे है, पर इह पहला झोटा दोस्तों जिहड़ा बेशक वह करनाल किसी शो च जांदा है, हरियाणे दे विच जिन्ने भी मुकाबलों च गया दोस्तों उत्थे भी यह पहले नंबर ते आया। यह वड्डी गल है क्योंकि किसी चैंपियन नूं उहदे घर दे विच हराउणा दोस्तों यह हरेक दे वस दी गल नहीं हुंदी। यह मोदी दी ब्रीड है, इहदी जिहड़ी नसल है जां बाई जी होरां दी मेहनत है जिहदी बदौलत इन्हां ने हरियाणे दे विच जाके भी उन्हां मुरा नसल दे झोटियां नूं हराया दोस्तों, जिन्हां बारे आम कहा जांदा वी हरियाणा जिहड़ा मुरा दी खान है। पर पंजाब दोस्तों पिछे नहीं रहना हुण क्योंकि बहुत चंगे झोटे इस पंजाब दे विचों पैदा होए है, तो जिन्हां ने अगे दोस्तों इन्हां दीआं जो कट्टियां झोटियां दुध आउण लगणगियां बिना शक पंजाब जिहड़ा दोस्तों वह भी मुरा दी नसल दे विच अगे वधूगा। आओ बाई जी होरां नाल गल्लबात करदे हां ते इस झोटे बारे डिटेल च पता करदे। ਬਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਨਾਮ ਇੱਕ ਵਾਰ ਦੱਸ ਦਿਓ। ਮੇਰਾ ਨਾਮ ਵਰਿੰਦਰ ਸਿੰਘ ਹੈ। ਵਰਿੰਦਰ ਸਿੰਘ, ਠੀਕ ਹੈ। ਬਾਈ ਜੀ ਵੈਸੇ ਆਪਾਂ ਪਹਿਲੀ ਵੀਡੀਓ ਦੇ ਵਿੱਚ ਡਿਟੇਲ 'ਚ ਗੱਲਬਾਤ ਆਪਾਂ ਕੀਤੀ ਹੈ, ਆਪਣੇ ਫਾਰਮ ਬਾਰੇ ਸਾਰਾ ਕੁਝ ਦੱਸਤਾ। ਅੱਜ ਦੀ ਵੀਡੀਓ 'ਚ ਆਪਾਂ ਮੋਦੀ ਬਾਰੇ ਗੱਲਬਾਤ ਕਰਨੀ ਹੈ। ਇੱਕ ਤਾਂ ਇਹਦਾ ਤੁਸੀਂ ਇਹਦੀ ਮਦਰ ਦਾ ਨਾਮ ਜ਼ਰੂਰ ਦੱਸ ਦਿਓ। ਇਹਦੀ ਮਦਰ ਨਾਮ ਲਕਸ਼ਮੀ ਹੈ ਜੀ। ਲਕਸ਼ਮੀ, ਠੀਕ ਹੈ ਜੀ। ਉਹਦਾ ਦੁੱਧ ਦਾ ਕੀ ਰਿਕਾਰਡ ਰਿਹਾ? ਉਹ ਲਗਭਗ ਉਹਦਾ ਰਿਕਾਰਡ ਓਪਨਲੀ ਤਾਂ ਕਿਤੇ ਰਿਕਾਰਡ ਨਹੀਂ ਹੋਇਆ ਜੀ। ਠੀਕ ਹੈ। ਲੇਕਿਨ 23-24 ਕਿਲੋ ਦੀ ਮੱਝ ਹੈ ਜੀ। 23-24 ਕਿਲੋ ਦੁੱਧ ਦੀ ਮੱਝ ਹੈ ਜਾਨੀ ਆਪਣੇ ਫਾਰਮ ਦੇ ਉੱਤੇ? ਤੇ ਵੈਸੇ ਉਹ ਕੋਈ ਬਰੀਡ ਮੁਕਾਬਲਿਆਂ 'ਚ ਜਾਂ ਇੱਦਾਂ ਕੰਪੀਟੀਸ਼ਨ ਲੜਦੀ ਰਹੀ? ਪਹਿਲੇ ਸੋ ਹੀ ਆਲ ਇੰਡੀਆ ਚੈਂਪੀਅਨ ਬਣ ਗਈ ਸੀ ਜਿਹੜੇ ਮੁਕਤਸਰ ਦਾ ਮੇਲਾ 2 ਵਾਰ ਉਹਨੇ ਜਿੱਤਿਆ। ਪਹਿਲਾਂ ਉਹ ਆਪਣੇ ਬਰੀਡ ਵਿੱਚ ਫਸਟ ਆਈ ਸੀ, ਫਿਰ ਜਿਹੜਾ ਚੈਂਪੀਅਨਸ ਦਾ ਜਿਹੜਾ ਫਸਟ ਆਇਆ ਦਾ ਮੁਕਾਬਲਾ ਹੁੰਦਾ ਉਹ 'ਚ ਵੀ ਉਹ ਚੈਂਪੀਅਨ ਬਣੀ ਸੀ। ਪਹਿਲੇ ਸੋ ਹੀ ਵੱਡੀਆਂ ਮੱਝਾਂ 'ਚੋਂ ਜਾਂ ਆਲ ਮੇਲੇ ਦੀ ਚੈਂਪੀਅਨ ਉਹ ਬਣ ਗਈ ਸੀ। ਆਲ ਮੇਲੇ ਦੀ ਚੈਂਪੀਅਨ ਉਹ ਪਹਿਲੀ ਵਾਰ 'ਚ ਹੀ ਬਣ ਗਈ ਸੀ, ਠੀਕ ਹੈ। ਅਤੇ ਇਹਦਾ ਜਿਹੜਾ ਫਾਦਰ ਹੈ ਇਹਦਾ ਪਿਤਾ? ਇਹਦਾ ਫਾਦਰ ਸਾਡਾ ਬੁੱਲ ਰਾਜਾ। ਰਾਜਾ ਪੁਰਾਣਾ ਬੁੱਲ ਮੇਰੇ ਖਿਆਲ 'ਚ ਆਪਣੇ ਕੋਲ ਸੀ, ਠੀਕ ਹੈ। ਉਹਦਾ ਇਹ ਅੱਗੇ ਬੱਚਾ ਹੈ, ਠੀਕ ਹੈ। ਇਹਦੇ ਬਾਰੇ ਥੋੜ੍ਹਾ ਜਿਹਾ ਦੱਸ ਦਿਓ ਜੀ, ਇਹਨੇ ਕਿਹੜੇ ਕਿਹੜੇ ਮੇਲੇ ਜਿੱਤੇ ਆ ਅਤੇ ਕਿੰਨਾ 'ਚ ਇਹਨੇ ਪਾਰਟੀਸਪੇਟ ਕੀਤਾ? ਇਹ ਦੇਖੋ ਜੀ ਇਸ ਸੀਜ਼ਨ ਦੇ ਵਿੱਚ ਜਿਹੜਾ ਹੁਣ ਗਿਆ ਆਲ ਇੰਡੀਆ ਦੇ 3 ਮੇਲੇ ਲੱਗੇ ਸੀਗੇ, ਠੀਕ ਹੈ। ਇੱਕ ਜਿਹੜਾ PDF ਵਿੱਚ ਗਰਾਊਂਡ ਦਾ ਸਭ ਨਾਲੋਂ ਪਹਿਲਾਂ ਲੱਗਿਆ ਸੀਗਾ ਜਿਹੜਾ ਮੇਰੇ ਖਿਆਲ ਦਸੰਬਰ 'ਚ ਲੱਗਿਆ ਸੀਗਾ 2019 ਉਹਦੇ ਵਿੱਚ ਵੀ ਚੈਂਪੀਅਨ ਰਿਹਾ ਜੀ, ਫਸਟ ਰਿਹਾ, ਠੀਕ ਹੈ। ਫਿਰ ਉਸ ਤੋਂ ਬਾਅਦ ਕੁਰੂਕਸ਼ੇਤਰ ਹਰਿਆਣਾ ਦੇ ਵਿੱਚ ਜਿਹੜਾ ਡੇਅਰੀ ਫਾਰਮਰ ਐਸੋਸੀਏਸ਼ਨ ਵੱਲੋਂ ਮੇਲਾ ਲਗਾਇਆ ਗਿਆ ਸੀਗਾ, ਠੀਕ ਹੈ। ਔਰ ਉੱਥੇ ਵੀ ਇਹ ਚੈਂਪੀਅਨ ਬਣਿਆ ਜੀ, ਫਸਟ ਆਇਆ। ਔਰ ਫਿਰ ਬਾਅਦ 'ਚ ਮੇਲੇ ਦਾ ਚੈਂਪੀਅਨ ਬਣਾਇਆ ਗਿਆ, ਜਿਵੇਂ ਇਹਦੀ ਮਾਂ ਮੁਕਤਸਰ ਦੇ ਮੇਲੇ ਦੀ ਚੈਂਪੀਅਨ ਬਣੀ ਸੀ, ਠੀਕ ਹੈ। ਐਵੇਂ ਕੁਰੂਕਸ਼ੇਤਰ ਵਾਲੇ ਮੇਲੇ ਦਾ ਚੈਂਪੀਅਨ ਬਣਾਇਆ ਗਿਆ ਜਦੋਂ ਇਹਦੇ ਜਿਹੜਾ ਗਲ 'ਚ ਪੱਟਾ ਪਾਇਆ ਹੋਇਆ, ਠੀਕ ਹੈ। ਔਰ ਉਸ ਤੋਂ ਬਾਅਦ ਫਿਰ ਇਹ ਜਿਹੜਾ ਸਭ ਨਾਲੋਂ ਵੱਡਾ ਮੇਲਾ ਮੰਨਿਆ ਗਿਆ ਜਿਹੜਾ ਆਪਣਾ ਮੁਕਤਸਰ ਦਾ ਮੇਲਾ ਅਸੀਂ ਕਹਾਂਗੇ, ਔਰ ਚਾਹੇ ਹੁਣ ਉਹ ਬਟਾਲੇ ਚਲਾ ਗਿਆ ਚਾਹੇ ਕਿਤੇ ਚਲਿਆ ਜਾਵੇ, ਸਾਡੇ ਵਾਸਤੇ ਤਾਂ ਮੁਕਤਸਰ ਦਾ ਹੀ ਹੈ, ਸਹੀ ਹੈ ਜੀ। ਔਰ ਉਹ ਮੇਲਾ ਵੀ ਇਹ ਫਸਟ ਰਿਹਾ ਜੀ, ਠੀਕ ਹੈ। ਬਟਾਲੇ 'ਚ ਵੀ ਅਰਕੀ ਇਹ ਚੈਂਪੀਅਨ ਬਣ ਕੇ ਆਇਆ, ਠੀਕ ਹੈ। ਇਹਦੀ ਹਾਈਟ ਲੈਂਥ ਬਾਰੇ ਥੋੜ੍ਹਾ ਜਿਹਾ ਦੱਸ ਦਿਓ ਜੀ, ਕਿਉਂਕਿ ਬਹੁਤ ਵੀਰ ਜਾਣਨਾ ਜ਼ਰੂਰ ਚਾਹੁੰਦੇ ਆ। ਦੇਖੋ ਲੈਂਥ ਵਗੈਰਾ ਤਾਂ ਅਸੀਂ ਕਦੇ ਮਾਪੀ ਨਹੀਂ, ਠੀਕ ਹੈ। ਹਾਈਟ ਇਹਦੀ 5'7", 5'8" ਇਹਦੇ ਏਡ ਗੇੜ ਹੋਊਗੀ ਜੀ, ਉਹ ਵੀ ਕਦੇ ਅਸੀਂ ਮਾਪੀ ਨਹੀਂ ਵੈਸੇ ਉਹ ਵੈਸੇ ਜਿਹੜਾ ਇਹ ਦੇਖਣ 'ਚ ਹੀ ਲੱਗਦਾ ਕਿਉਂਕਿ ਬਹੁਤ ਜ਼ਿਆਦਾ ਉੱਚਾ ਲੰਬਾ ਝੋਟਾ ਇਹ, ਠੀਕ ਹੈ। ਇਹਦਾ ਸੀਮਣ ਅੱਗੇ ਆਪਾਂ ਤਿਆਰ ਕਰਕੇ ਹੁਣ ਫੀਲਡ ਦੇ ਵਿੱਚ ਚਲਾ ਗਿਆ, ਹਾਂਜੀ ਹਾਂਜੀ, ਠੀਕ ਹੈ। ਕੋਈ ਕੱਟੀਆਂ ਜਾਂ ਬੱਚੇ ਇਹਦੇ ਕੋਈ ਆਉਣੇ ਸ਼ੁਰੂ ਹੋਏ ਹੁਣ? ਹੁਣ ਅੱਗੇ ਚਾਲੂ ਹੋਣਗੇ ਜੀ, ਹੁਣ ਅੱਗੇ ਜਿਹੜੇ ਇਹਦੇ ਬੱਚੇ ਆਉਣੇ ਸ਼ੁਰੂ ਹੋ ਜਾਣੇ, ਠੀਕ ਹੈ। ਸੋ ਦੋਸਤੋ ਇਹਨੂੰ ਤੋਰ ਕੇ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਇਹਦੀ ਜਿਹੜੀ ਹਾਈਟ ਲੈਂਥ ਦਾ ਅੰਦਾਜ਼ਾ ਵੀਡੀਓ ਦੇ ਵਿੱਚੋਂ ਦੋਸਤੋ ਤੁਸੀਂ ਲਾ ਸਕਦੇ ਹਾਂ। ਬਾਕੀ ਜਿਹੜੇ ਵੀਰ ਸ਼ੌਂਕ ਰੱਖਦੇ ਆ ਦੋਸਤੋ ਜ਼ਰੂਰ ਵਿਜਿਟ ਕਰੋ ਇਸ ਫਾਰਮ ਦੀ, ਤੁਹਾਨੂੰ ਇਸ ਫਾਰਮ ਦੇ ਵਿੱਚੋਂ ਇਹ ਪਹਿਲਾ ਫਾਰਮ ਹੋਊਗਾ ਮੇਰੇ ਖਿਆਲ 'ਚ ਦੋਸਤੋ ਜਿੱਥੇ
ਕੱਲੇ ਝੋਟੇ ਨਹੀਂ, ਨਾਲ ਮੱਝਾਂ ਵੀ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ, ਅਤੇ ਨਾਲ ਕੱਟੀਆਂ ਜਿਹੜੀਆਂ ਇਹਨਾਂ ਝੋਟਿਆਂ ਦੀਆਂ ਅੱਗੇ ਆ ਰਹੀਆਂ ਉਹ ਵੀ ਦੋਸਤੋ ਦੇਖਣ ਵਾਲੀਆਂ ਜਿਹੜੀਆਂ ਉਹ ਤਿਆਰ ਹੋ ਰਹੀਆਂ। ਬਹੁਤ ਸੋਹਣਾ ਝੋਟਾ, ਕੱਦ ਕਾਠ ਦਾ ਕੋਈ ਮੁੱਲ ਹੀ ਨਹੀਂ ਦੋਸਤੋ, ਐਡਾ ਉੱਚਾ ਲੰਬਾ ਇਹ ਹੈਗਾ, ਉੱਤੋਂ ਚੜਾਈ ਪੁੜਿਆਂ ਦੀ ਦੇਖਣ ਵਾਲੀ ਹੈ। ਬੱਚੇ ਜਦੋਂ ਦੁੱਧ 'ਤੇ ਆਉਣਗੇ ਦੋਸਤੋ ਉਦੋਂ ਇਹਦਾ ਰਿਜ਼ਲਟ ਆਪਾਂ ਨੂੰ ਸਾਰਿਆਂ ਨੂੰ ਸਾਹਮਣੇ ਆ ਜਾਣਾ। ਪਰ ਇਹ ਕਿਉਂਕਿ ਇੱਕ ਇਹਦੀ ਮਾਂ ਵੀ ਦੋਸਤੋ ਆਲ ਇੰਡੀਆ ਚੈਂਪੀਅਨ, ਅਤੇ ਉੱਤੋਂ ਇਹ ਵੀ ਆਲ ਇੰਡੀਆ ਚੈਂਪੀਅਨ ਬਣਿਆ। ਚੈਂਪੀਅਨ ਦੋਸਤੋ ਕਿਸੇ ਗੱਲ ਨਾਲ ਹੀ ਬਣਦਾ ਕੋਈ ਵੀ ਪਸ਼ੂ ਜਿਹੜਾ ਹੈਗਾ, ਕਿਉਂਕਿ ਹਰੇਕ ਜਦੋਂ ਕੰਪੀਟੀਸ਼ਨ ਹੁੰਦਾ ਉਹਦੇ ਵਿੱਚ ਦੋਸਤੋ ਪਾਰਟੀਸਪੇਟ ਜਿਹੜੇ ਕਰਦੇ ਆ ਕਿਸੇ ਗੱਲੋਂ ਘੱਟ ਨਹੀਂ ਹੁੰਦੇ, ਸਾਰੇ ਪਾਰਖੂ ਹੁੰਦੇ ਆ, ਸੂਝ ਸਮਝ ਵਾਲੇ ਹੁੰਦੇ ਆ। ਉਹਨਾਂ ਦੇ ਵਿੱਚੋਂ ਡਾਕਟਰ ਸਾਹਿਬ ਜੇ ਕਿਸੇ ਪਸ਼ੂ ਨੂੰ ਚੁਣਦੇ ਆ ਤਾਂ ਉਹਦੇ 'ਚ ਖਾਸੀਅਤ ਹੁੰਦੀ ਹੈ, ਇਸ ਲਈ ਉਹ ਦੋਸਤੋ ਅੱਗੇ ਜਿਹੜਾ ਪਸ਼ੂ ਉਹ ਚੈਂਪੀਅਨ ਬਣਦਾ। ਦੋਸਤੋ ਇਹ ਵੀਡੀਓ ਸਿਰਫ ਇਸ ਮੋਦੀ ਝੋਟੇ ਦੀ ਸੀ, ਤੁਹਾਨੂੰ ਇਹ ਕਿਵੇਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸੋ। ਅੱਗੇ ਵੀਡੀਓ ਦੋਸਤੋ ਹੋਰ ਜਿਹੜੇ ਝੋਟੇ ਬਾਈ ਜੀ ਹੋਰਾਂ ਕੋਲ ਅੱਗੇ ਤਿਆਰ ਕਰ ਰਹੇ ਆ ਚੰਗੇ ਝੋਟੇ, ਉਹਨਾਂ ਦੀਆਂ ਵੀਡੀਓ ਚੈਨਲ ਉੱਤੇ ਰੂਟੀਨ 'ਚ ਅਪਲੋਡ ਹੁੰਦੀਆਂ ਰਹਿਣਗੀਆਂ। ਧੰਨਵਾਦ ਦੋਸਤੋ।